देखा ਇਹਦਾ ਸਾਰੇ ਤੇ ਅੰਬ ਇੱਥੋਂ ਚਰੋਏ ਆ ਮੇਰੇ ਹਿਸਾਬ ਨਾਲ ਸੈਂਟਰ 'ਚ ਹਵਾ ਨੇ ਦੇਖ ਕੇ ਡਾਲਾ ਉਹ ਤੇ ਟੁੱਟੇ ਦਾ ਹੀ ਇਹ ਤੇ ਮੇਰੇ ਹਿਸਾਬ ਨਾਲ ਜਿਹੜਾ ਨਾ ਹਵਾ ਨਾਲ ਕਿਸ ਤਰ੍ਹਾਂ ਦਾ ਕੰਮ ਹੋ ਗਿਆ ਓਏ ਲਿਸ਼ਕ ਪਈ ਦਿੰਦੇ ਨੇ ਕਾਲਾ ਹੋ ਜਾਣਾ ਸੀ ਨਾਲੇ ਦੂਸਰੇ ਨੇ ਵੀ ਡਿੱਗ ਪੈਣਾ ਸੀ ਕਿੱਡਾ ਵੱਡਾ ਅੰਬ ਵੀ ਡਿੱਗ ਪਿਆ ਸਿੱਧਾ ਕੁੱਲੀ ਦੇ ਭੇਜ ਦਾ ਦੇਖਾਂ ਮਿਲੀ ਓਏ ਕੁੱਲੀ ਬਚ ਗਈ ਦੀ ਆ ਸਾਈਡ ਨੂੰ ਡਿੱਗੇ ਦਾ ਹੋ ਗਿਆ ਕੰਮ ਕੁੱਲੀ ਵਾਲਾ ਵੀ ਵੈਸੇ ਫੇਰ ਬਣਾਉਣੇ ਪੈਣੇ ਦੇਖਾਂ ਇਕੱਠੀ ਹੋ ਗਈ ਦੀ ਅੰਦਰ ਉਹਦੇ ਦੇਖਾ ਸਾਡੀ ਖੈਰ ਜੇ ਆ ਉੱਤੇ ਡਾਲਾ ਪੇਦਾ ਕਿੱਡਾ ਬੜਾ ਸਾ ਕੇਲਾ ਵੀ ਡਿੱਗ ਪਿਆ ਦੇਖਾ ਨੇਰੀ ਨਾਲ ਟਾਲੀ देखा पूरी दी पूरी लम्मे पै गई दी है गोभी पै गया सेंटर च देखा भी मूंजी लम्मे पै गई दी आ इत्थे नेरी नाल बड़ी मूंजी खड़ी तो लम्मे पै गई है चल नेरी तूफान ही बड़ा आया राती ते मैं कहता कि मकान ना पटो जाना जिन्नी नेरी आ गई राती